देखो पंजाब दे विच मैं तो इलैक्शन नहीं लड़ना, पर मेरा जिहड़ा एक सुझाव है पंजाब दे लोकां नूं मिशन पंजाब चलाउण दा कि भी जिहड़े रवायती पार्टियां ने वो साडी दोषी ने। मैं कहना चोण लोकां ने लड़नी है ना कि असी लड़नी है। कि असी लोकां नूं कह रहे हैं अपने एक हलके चो एक चंगा उम्मीदवार वधिया ईमानदार उम्मीदवार चुनो। लोगों ने चुनना है, वोट भी लोगों ने पाने ने, वोट भी लोगों की है। परमिंदर सिंह जी है अलीपुर, जो असी भारतीय किसान यूनियन चलोनी का जिला प्रधान अज बना रहे हैं। दलजीत सिंह है जिन्हें रोपड़ शहर का प्रधान बना रहे हैं। मैं तो नहीं कहता भी करजे माफ करने का ऐलान किया है, ये कई सरकार ने कई बारी कर लिया, मोदी ने भी कहा सी, फिर हो गए सी। अज असी आनंदपुर साहब तो काफिला लेके आए हाँ तख्त श्री केसगढ़ साहब की छत्र छाया तो ये काफिला दिल्ली नू जा रहा है। तो यहोजे काफिले असी लगातार ले जाते रहते हफ्ता दस दिन बाद, तो अज जिहड़ा आनंदपुर साहब तो काफिला दिल्ली सिंह बॉर्डर तक जाएगा। केंद्र सरकार का रवैया जिहड़ा है वह राजहट है, कि राजहट जिहड़ा है ना देश वास्ते ठीक हुंदा है ना उन्होंने अपने वास्ते ठीक हुंदा है। राजहट भावें आप रावण का देख लीए, भावें आप दुर्योधन का देख लीए, ये राजहट देश को भी तबाह करता है तो उन्होंने अपने परिवार को भी तबाह करता है। तो 9 महीने हो गए ने दिल्ली की सड़कों पर बैठे 600 किसानों तो ज़्यादा अज तक शहीदियां प्राप्त कर चुके हैं, पर सरकार जी अपनी हठ धर्मी से अड़ी हुई है, इस देश को कारपोरेट को कंपनियों को बेचना चाहती है, तो देश का किसान इस देश को बचाने वास्ते सड़कों पर बैठा हो। देखो पंजाब दे विच मैं तो इलैक्शन नहीं लड़ना, पर मेरा जिहड़ा एक सुझाव है पंजाब दे लोकां नूं मिशन पंजाब चलाउण दा कि भी जिहड़े रवायती पार्टियां ने वो साडी दोषी ने अज तक भी नीतियां बनाउंदी आ, जिन्हां नीतियां करके देश की आम जनता जिहड़ी आ वो थल्ले जा रही है, आम जनता का जिहड़ा जीवन है वो ना उन्हां दी पढ़ाई की सुविधा है, ना उन्हां नूं खाण की सुविधा है, ना उन्हां नूं इलाज की सुविधा है। 20 करोड़ लोग अज साडे देश दे विच भुखमरी का शिकार हो गए ने, 45% बच्चे अज साडे देश दे विच कुपोषण का शिकार हो गए ने, बिना इलाज तो किन्ने मर रहे ने, हर 32 मिनट के किसान सुसाइड कर लेंदा है। ये हालत के पछाण के जो जिम्मेवार ने साडे नीतिकार ने, कि जे आप इस देश को बचाना है तो उन्होंने नीतिकारा तो जान छड़ानी पेगी। चंगे लोग जिहड़े चंगी नीतियां बनाने वाले ने, लोगों के बीचों जिहड़े जमीन नाल जुड़े हुए लोग ने, उन्होंने अगे करना पेगा। गल तो बड़ा पंजाब अच्छा हुंगारा है, पर थोड़ा जहा जिहड़ा क्योंकि सानू एक तो किसानी अंदोलन भी देखना पै रहा है, तो किसान अंदोलन तो बहुत ज़्यादा टाइम नहीं कढ़ सकते, इस करके असीं पंजाब दे जिहड़े भरा ने ओह उन्हां नूं ही अगे ला रहे हैं, वह अगे ला के कर रहे हैं। सरगर्मी पहलां नालों घटा के दित्ती थोड़ी दिल्ली जिहड़ा मोर्चा उहदे करके घटाई है जां कोई होर कारण नहीं? मोर्चा जिहड़ा है क्योंकि अंदोलन नूं कोई फर्क ना पे, अंदोलन भी आपां ने जरूर देखना, सब तो पहला तो अंदोलन ही है जिहड़े 9 महीने तो असीं लगे हाँ, 600 किसानों की जिहदे शहीदियां हो चुकियां ने, वह तो सब तो पहला देखना है, पर वो नाल नाल आपां पंजाब दी टीमां बना के इस कम नूं अगे वधाओ। असीं कह रहे हैं असीं लोगों नूं कह रहे हैं अपने एक हलके चो एक चंगा उम्मीदवार वधिया ईमानदार उम्मीदवार चुनो। लोगों ने चुनना है, वोट भी लोगों ने पाने ने, वोट भी लोगों की है। जिहड़ी रवायती पार्टियां ने उन्हां दी फैक्ट्रियां नहीं हैगियां वोटां दीआं, वोटां तो लोगों की हैगी हैं, तो जिन्नी किसानां दी वोट है वो नाल सरकार बना के मतलब 80 लाख तो 90 लाख के वोट विचकार वोट किसानों की है पंजाब दे विच, जिहड़े जमीन वाले ने, जिहड़े मजदूर उन्हां दे नाल जुड़े ने वक्खरे ने, जिहड़े दुकानां वाले उन्हां दे नाल जुड़े ने वक्खरे ने, जिहड़े खेती के कारोबार नाल बाकी जुड़े ने वक्खरे ने, ते पर पंजाब दे विच 59 लाख वोट नाल सरकार बनी हुई है।
ਜਿਹੜੇ ਉਮੀਦਵਾਰ ਜ਼ਿਆਦਾ ਖੜਨਗੇ ਇੱਕ ਇੱਕ ਥਾਂ ਦੇ ਇੱਕ ਇੱਕ ਹਲਕੇ ਦੇ ਵਿੱਚ ਚਾਰ ਚਾਰ ਪੰਜ ਪੰਜ ਕਿਸਾਨਾਂ ਵੱਲੋਂ ਉਮੀਦਵਾਰ ਜੇ ਖੜਨਗੇ ਫਿਰ ਕੀ ਬਣੇਗਾ? ਉਹ ਤਾਂ ਟਾਈਮ ਦੀ ਗੱਲ ਹੈ, ਪਰ ਅਸੀਂ ਤਾਂ ਬੇਨਤੀ ਇਹ ਕਰ ਰਹੇ ਹਾਂ ਵੀ ਇੱਕ ਹਲਕੇ 'ਚੋਂ ਇੱਕ ਵਧੀਆ ਉਮੀਦਵਾਰ, ਪੰਚਾਇਤੀ ਉਮੀਦਵਾਰ ਜਿਹੜਾ ਜਨਤਾ ਦਾ ਉਮੀਦਵਾਰ ਉਹ ਚੁਣ ਲਿਓ, ਪਾਰਟੀਆਂ ਦਾ ਉਮੀਦਵਾਰ ਨਹੀਂ। ਵੈਸੇ ਵੀ ਜੇ ਦੇਖੋ ਪਾਰਟੀ ਰਾਜ ਕਿਤੇ ਸਾਡੇ ਸੰਵਿਧਾਨ ਦੇ ਵਿੱਚ ਨਹੀਂ ਹੈ। ਅਤੇ ਇੱਕ ਬੜੀ ਗੱਲ ਹੋਰ ਤੁਸੀਂ ਦੇਖਦੇ ਹੋਣੇ ਕਿ ਪਾਰਟੀ ਦਾ ਜਿਹੜਾ ਨੁਮਾਇੰਦਾ ਹੁੰਦਾ ਉਹ ਪਾਰਟੀ ਦੀ ਗੱਲ ਕਰਦਾ, ਕਿਉਂਕਿ ਉਹਨੇ ਪਾਰਟੀ ਨੂੰ ਉਹਨੂੰ ਟਿਕਟ ਦਿੱਤਾ ਹੈ। ਉਹ ਕਹਿੰਦਾ ਮੇਰੇ 'ਤੇ ਪਾਰਟੀ ਦਾ ਸਾਨ ਹੈ, ਜਨਤਾ ਦਾ ਸਾਨ ਨਹੀਂ ਹੈ। ਤੁਸੀਂ ਪਾਰਟੀ ਦੇ ਉਮੀਦਵਾਰ ਦੀ ਗੱਲ ਕੀਤੀ ਹੈ, 32-33 ਕਿਸਾਨ ਜਥੇਬੰਦੀਆਂ ਸਾਰਿਆਂ ਨੇ ਕਹਿਣਾ ਅਸੀਂ ਆਪਣਾ ਖੜਾ ਕਰਨਾ, ਏਕਤਾ ਕਿਵੇਂ ਹੋਊਗੀ? ਉਹਨਾਂ 32 'ਚ ਤਾਂ ਏਕਤਾ ਹੈ ਪਹਿਲਾਂ ਹੀ। ਮੈਂ ਕਹਿ ਰਿਹਾ ਲੋਕਾਂ ਦੀ, ਦੇਖੋ ਸਾਰੇ ਲੋਕ ਜਿਹੜੇ ਨੇ ਉਹ ਸੰਗਠਨਾਂ ਪਿੱਛੇ ਵੀ ਨਹੀਂ, ਬਹੁਤ ਲੋਕ ਉਹ ਨੇ ਜਿਹੜੇ ਸਾਡੇ ਵਿੱਚੋਂ ਸਾਡੇ ਪਰਿਵਾਰਾਂ ਦੇ ਵਿੱਚੋਂ ਰਾਜਨੀਤਿਕ ਪਾਰਟੀਆਂ ਨਾਲ ਲੱਗ ਰਹੇ ਨੇ। ਅਸੀਂ ਕਹਿ ਰਹੇ ਹਾਂ ਸਾਰੇ ਜਿਹੜੇ ਕਿਸਾਨ ਭਰਾ ਨੇ ਉਹ ਇੱਕ ਝੰਡੇ ਥੱਲੇ ਆ ਜਾਓ, ਭਾਵੇਂ ਰਾਜਨੀਤੀ ਨਾਲ ਉਹ ਵੀ ਛੱਡ ਕੇ ਆ ਜਾਓ। ਇੱਕ ਇਹ ਚੋਣ ਕੌਣ ਕਰੂਗਾ ਜੀ? ਮੰਨ ਲਓ ਤੁਹਾਡੇ ਨਾਲ ਅਮਨਦੀਪ ਸਿੰਘ ਖੜਾ ਹੈ, ਇਹਦੀ ਕਹਿ ਦਿੰਦੇ ਵੀ ਇਹ ਸਾਡਾ ਉਮੀਦਵਾਰ ਹੈ, ਕੌਣ ਕਹੂਗਾ? ਇਹ ਚੜੂਨੀ ਸਾਹਿਬ ਕਹਿਣਗੇ ਜਾਂ 32 ਜਥੇਬੰਦੀਆਂ ਕਹਿਣਗੀਆਂ? ਨਾ ਚੜੂਨੀ ਸਾਹਿਬ ਕਹੇਗਾ ਨਾ 32 ਜਥੇਬੰਦੀਆਂ ਕਹਿਣਗੀਆਂ। ਉਸ ਇਲਾਕੇ ਦੇ ਲੋਕ ਇਕੱਠੇ ਹੋ ਕੇ ਪੰਚਾਇਤ ਕਰ ਲਿਓ ਵੀ ਆਪਾਂ ਇੱਕ ਬੰਦਾ ਖੜਾ ਕਰਨਾ, ਵੀ ਆਹ ਪਸੰਦ ਕਰ ਲਿਆ, ਆਹ ਪਸੰਦ ਕਰ ਲਿਆ, ਆਹ ਪਸੰਦ ਕਰ ਲਿਆ, ਬਈ ਇੱਕ ਤਾਂ ਸਮਝੌਤਾ ਕਰ ਲਿਆ। ਹੋ ਸਕਦਾ ਕਿਸਾਨ ਯੂਨੀਅਨ ਦਾ ਕੀ ਰੋਲ ਹੋਊਗਾ ਫਿਰ ਇਹਦੇ ਵਿੱਚ? ਸ਼ਾਬਾਸ਼ ਦੇਣ ਦਾ, ਥਾਪੜਾ ਦੇਣ ਦਾ, ਕਿਸਾਨ ਯੂਨੀਅਨ ਸਹਿਮਤੀਆਂ ਹੋ ਜਾਣਗੀਆਂ ਜਦੋਂ ਆਪਾਂ ਡੰਡੇ ਇਕੱਠੇ ਖਾ ਰਹੇ ਹਾਂ, ਮੁਕੱਦਮੇ ਇਕੱਠੇ ਭੁਗਤ ਰਹੇ ਹਾਂ। ਅਤੇ ਚੜੂਨੀ ਸਾਹਿਬ ਇਹ ਵੈਸੇ ਇੱਦਾਂ ਲੱਗਦਾ ਇੱਕ ਹੈਗੀ ਨਾ ਕਹਾਵਤ ਵੀ ਬਾਂਦਰਾਂ 'ਚ ਭੇਲੀ ਸੱਟਣ ਵਾਲੀ ਗੱਲ ਆ, ਤੁਸੀਂ ਉਹ ਕੰਮ ਕਰ ਰਹੇ ਹੋ, ਤੁਸੀਂ ਲੜਾ ਦੇਣੇ ਆਪਸ ਵਿੱਚ ਵੀ, ਉਹ ਕਹਿਣਾ ਆਹ ਖੜਾਓ ਉਹ ਕਹਿਣਾ, ਕਿਉਂਕਿ ਇਹਦੇ ਵਿੱਚ ਵੀ ਕਿਸਾਨੀ ਜਥੇਬੰਦੀਆਂ 'ਚ ਵੀ ਪਾਰਟੀਆਂ ਦੇ ਨੁਮਾਇੰਦੇ ਆ ਜਾਂ ਜਿਹੜੇ ਪਾਰਟੀਆਂ 'ਚ ਕੰਮ ਕਰਦੇ ਆ, ਅਕਾਲੀ ਦਲ ਦੇ ਵੀ ਆ, ਕਾਂਗਰਸ ਦੇ ਵੀ ਆ, ਕਾਂਗਰਸ ਪੱਖੀ ਖੜ ਗਿਆ ਤਾਂ ਕਿਹੜੇ ਕਿਹੜੇ ਨਹੀਂ ਜਥੇਬੰਦੀਆਂ 'ਚ ਕੰਮ ਜਿਹੜੇ ਨੌਜਵਾਨ ਕਰਦੇ ਆ ਸਾਰੀਆਂ ਪਾਰਟੀਆਂ ਦੇ ਕਿਹੜੇ ਕਿਹੜੇ ਜਥੇਬੰਦੀਆਂ ਦੇ ਮੈਂ ਕਹਿੰਦਾ ਚੋਣ ਲੋਕਾਂ ਨੇ ਲੜਨੀ ਹੈ, ਨਾ ਕਿ ਅਸੀਂ ਲੜਨੀ ਹੈ। ਅਸੀਂ ਇਹ ਕਹਿ ਰਹੇ ਹਾਂ ਵੀ ਇੱਕ ਫਰਜ਼ਗਰੋ ਰੋਪੜ ਦੀ ਹਲਕਾ ਹੈ, ਰੋਪੜ ਦੇ ਕਿਸਾਨ ਭਰਾ ਇਕੱਠੇ ਹੋ ਜਾਓ, ਕਿਸਾਨ ਭਰਾ ਇਕੱਠੇ ਹੋ ਕੇ ਆਪਣੇ 'ਚੋਂ ਇੱਕ ਨੁਮਾਇੰਦਾ ਚੁਣ ਲਿਓ, ਇਹਨਾਂ ਕੋਲ ਜਿੱਤਣ ਜੋਗੀ ਵੋਟ ਵਾਧੂ ਹੈ, ਆਪਣੇ ਜਿੱਤਣ ਜੋਗੀ ਵਾਧੂ। ਸਾਰੇ ਇੱਕ ਜਗ੍ਹਾ ਬੈਠੇ ਨੇ ਤੁਹਾਡੇ ਸਾਹਮਣੇ, ਰੋਪੜ ਧਰਨੇ 'ਤੇ ਨਹੀਂ ਬੈਠੇ ਜਿਹੜੇ ਜਿੱਥੇ ਆਪਾਂ ਹੁਣ ਆਪਾਂ ਜਿਹੜੇ ਬੈਰੀਅਰ 'ਤੇ ਖੜੇ ਹਾਂ, ਇੱਥੇ ਸਾਰੇ ਇਕੱਠੇ ਨਹੀਂ ਬੈਠੇ? ਉਹ ਦੂਜੀ ਜਗ੍ਹਾ ਦੂਜੇ ਨੂੰ ਦੇ ਦਿਆਂਗੇ, ਤੀਜੀ ਜਗ੍ਹਾ ਤੀਜੇ ਨੂੰ ਦੇ ਦਿਆਂਗੇ, ਕਰ ਲਾਂਗੇ ਸਮਝੌਤਾ ਯਾਰ, ਇਹ ਤਾਂ ਕੋਈ ਨਹੀਂ ਗੱਲ। ਆਪਣਾ ਇੱਕ ਨਵਾਂ ਹੀ ਬਿਆਨ ਦੇ ਦਿੰਦੇ, ਜਿਹੜਾ ਹੁਣ ਤਾਜ਼ਾ ਬਿਆਨ ਦਿੱਤਾ ਪਿੱਛੇ ਜੇ ਉਹਨਾਂ ਨੇ ਵੀ ਅਸੀਂ ਇਹਦੇ 'ਚ ਸੋਧਾ ਕਰਨ ਲਈ ਤਿਆਰ ਹਾਂ, ਉਹਨਾਂ ਨੇ ਇੱਕ ਨਵਾਂ ਮਸੌਦਾ ਤਿਆਰ ਕੀਤਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ? ਜਿਹੜਾ ਉਹਨੇ ਮਸੌਦਾ ਤਿਆਰ ਕੀਤਾ ਉਹ ਤਾਂ ਪਹਿਲੇ ਦਿਨ ਤੋਂ ਰੋ ਰਹੇ ਨੇ, ਪਰ ਉਹ ਇਹ ਨਹੀਂ ਦੱਸ ਰਹੇ ਵੀ ਇਹਨਾਂ ਕਾਨੂੰਨਾਂ ਨਾਲ ਕਿਸਾਨਾਂ ਦਾ ਫਾਇਦਾ ਕਿਵੇਂ ਹੈ। ਇਹ ਤਾਂ ਕਹਿ ਰਹੇ ਨੇ ਵੀ ਆਹ ਆਪਾਂ ਕਰ ਦਿਆਂਗੇ, ਆਹ ਸੋਧ ਕਰ ਦਿਆਂਗੇ, ਉਹ ਸੋਧ ਕਰ ਦਿਆਂਗੇ। ਅਸੀਂ ਉਹਨਾਂ ਨੂੰ ਇਹ ਪੁੱਛਿਆ ਜਿਹੜਾ ਤੁਸੀਂ ਕਿਸਾਨ ਖੇਤੀ ਬਿੱਲ ਨੂੰ ਕਹਿ ਰਹੇ ਹੋ, ਇਹ ਖੇਤੀ ਬਿੱਲ ਕਿਵੇਂ ਹੈ? ਇਹ ਤਾਂ ਇਹ ਕਾਨੂੰਨ ਨੇ ਐਗਰੋ ਬਿਜ਼ਨਸ ਦੇ ਵਪਾਰ ਵਾਸਤੇ, ਇਹ ਖੇਤੀ ਵਾਸਤੇ ਕਾਨੂੰਨ ਹੈ ਹੀ ਨਹੀਂ। ਜਦੋਂ ਅਸੀਂ ਕਹਿ ਰਹੇ ਵੀ ਜੇ ਖੇਤੀ ਵਾਸਤੇ ਕਾਨੂੰਨ ਨੇ, ਫਿਰ ਤੁਸੀਂ ਦੱਸੋ ਇਹਨਾਂ ਦਾ ਫਾਇਦਾ ਕਿਸਾਨਾਂ ਨੂੰ ਕਿਵੇਂ ਹੈ, ਇਹਨਾਂ ਦਾ ਫਾਇਦਾ ਕੰਪਨੀਆਂ ਨੂੰ ਕਿਵੇਂ? ਉਹ ਅਸੀਂ 100% ਦੱਸ ਦਿਆਂਗੇ ਤੁਹਾਨੂੰ, ਦੱਸੇ ਵੀ ਹੈ 11 ਮੀਟਿੰਗਾਂ 'ਚ ਇੱਕ ਵਾਰੀ ਨਹੀਂ ਦੱਸ ਸਕੇ। ਹੁਣ ਉਹਨਾਂ 'ਚ ਸੋਧ ਕਰਨ ਦੀ ਗੱਲ ਕਰਦੇ ਹਾਂ, ਪਰ ਆਹ ਸੋਧ ਤਾਂ ਕਰੋ ਜੇ ਕਿ ਬਈ 10 ਕਲੋਜ਼ ਨੇ, 10 'ਚੋਂ 4 ਸਾਡੇ ਪੱਖ 'ਚ ਨੇ, 6 ਸਾਡੇ ਖਿਲਾਫ ਨੇ, 6 ਰੱਦ ਕਰ ਦਿਓ, 4 ਰਹਿ ਗਏ, ਉਹ ਇਹ ਕਹਿ ਰਹੇ ਨੇ। ਅਸੀਂ ਕਹਿ ਰਹੇ ਪਹਿਲੇ ਤਾਂ ਦੱਸੋ ਸਾਡੇ ਪੱਖ 'ਚ ਹੈ ਕਿਹੜਾ ਇਹਨਾਂ 'ਚ, ਜੇ ਸਾਡੇ ਪੱਖ 'ਚ ਹੈ ਹੀ ਨਹੀਂ ਕੋਈ, ਫਿਰ ਨੂੰ ਪੂਰੀ ਤਰ੍ਹਾਂ ਰੱਦ ਕਰੋ। ਕਿੰਨੇ ਆ ਜਿਹੜੇ ਹੈਗੇ ਆ ਜਿਹੜੇ ਕਿਸਾਨ ਆ ਜਾਂ ਮਜ਼ਦੂਰ ਆ, ਖੇਤ ਮਜ਼ਦੂਰ, ਉਹਨਾਂ ਦੇ ਕਰਜ਼ੇ ਮਾਫ਼ ਕਰਨ ਦਾ ਐਲਾਨ ਕੀਤਾ, ਕਿਵੇਂ ਦੇਖਦੇ ਹੋ ਇਸ ਨੂੰ ਲੈ ਕੇ? ਮੈਂ ਤਾਂ ਨਹੀਂ ਕਹਿੰਦਾ ਵੀ ਕਰਜ਼ੇ ਮਾਫ਼ ਕਰਨ ਦਾ ਐਲਾਨ ਕੀਤਾ ਹੈ, ਇਹ ਤਾਂ ਕਈ ਸਰਕਾਰਾਂ ਨੇ ਕਈ ਵਾਰੀ ਕਰ ਲਿਆ, ਮੋਦੀ ਨੇ ਵੀ ਕਿਹਾ ਸੀ ਫਿਰ ਹੋ ਗਏ ਸੀ, ਇਹਦੇ ਪਿੱਛੇ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਫਿਰ ਹੋ ਗਏ ਸੀ, ਹਰਿਆਣਾ ਸਰਕਾਰ ਨੇ ਵੀ ਇੱਕ ਵਾਰੀ ਕਿਹਾ ਸੀ ਬੜੇ ਪੁਰਾਣੇ ਟਾਈਮ 'ਚ, ਫਿਰ ਹੋ ਗਏ ਸੀ, ਨਹੀਂ ਹੁੰਦੇ। ਚੁਣੇ ਸਾਹਿਬ ਕਿਸਾਨ ਜਥੇਬੰਦੀਆਂ
कर रही हो कहते भी सू जो गन्ने का मुल पूरा नहीं मिल रहा उस बाबत की कहना है। हाँ पंजाब जो गन्ने का मुल है वह घट है तो पेमेंट भी नहीं हुई। दूजी गल जदों के कानून है केनला के मुताबिक 14 दिन के अंदर गन्ने की पेमेंट हो जानी चाहिए जे ना हो तो ब्याज देना पेगा 1% का वो ना ब्याज दे रहे ना मूल दे रहे ने। अज 500 करोड़ के करीब पंजाब का रुकया होया तो असी जड़ा है पंजाब के लोगों के हक च उस जड़ा उस मंग का समर्थन कर 15 तो बहुत घट है ना जी। हरियाणे नालों भी 35-20 घट है इस टाइम तो असी हरियाणे च इस बार होर कहेंगे उन्होंने बताओ परविंदर सिंह जी है अलीपुर जो असी भारतीय किसान यूनियन चरोनी का जिला प्रधान अज बना रहे हैं जिला प्रधान बना रहे हैं तो अगे ये अपनी टीम जिहड़ा है ये खुद पूरी करनगे ਤੇ ਇਹਨਾਂ ਦੇ ਨਾਲ ਦਲਜੀਤ ਸਿੰਘ ਹੈ ਸ਼ਹਿਰ ਦਾ ਪ੍ਰਧਾਨ ਰੋਪੜ ਸ਼ਹਿਰ ਦਾ ਜੀ ਦਲਜੀਤ ਸਿੰਘ ਹੈ ਜਿਹਨਾਂ ਨੂੰ ਰੋਪੜ ਸ਼ਹਿਰ ਦਾ ਪ੍ਰਧਾਨ ਬਣਾ ਰਹੇ ਆ ਤੇ ਰੋਪੜ ਸ਼ਹਿਰ ਦਾ ਪ੍ਰਧਾਨ ਬਣਾ ਰਹੇ ਆ ਤੇ ਅੱਗੇ ਜਿਹੜਾ ਹੈ ਇਹ ਆਪਣਾ ਟੀਮ ਅੱਗੇ ਪੂਰੀ ਤਿਆਰ ਕਰਨਗੇ ਤੇ ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਆ ਤੇ ਆ ਜਿਹੜਾ ਹੈ ਅੱਗੇ ਵਾਸਤੇ ਇਥੋਂ ਦਾ ਸਾਡੇ ਗਰੁੱਪ ਦਾ ਕੰਮ ਦੇਖਣਗੇ ਸਾਡੇ ਗਰੁੱਪ ਦਾ ਵੀ ਸਾਰਿਆਂ ਨੇ ਇਕੱਠੇ ਹੀ ਕੰਮ ਕਰਨਾ ਸਾਰਿਆਂ ਨਾਲ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।